ਅੱਜ ਫਿਰ ਆਪਾਂ ਕੀ ਦਿਖਾ ਲੈਣਾ ਸਾਰਿਆਂ ਨੂੰ? ਫਾਰਮ। ਕਿਹੜਾ ਫਾਰਮ? ਉਹ ਫਾਰਮ ਸਾਰਾ ਅੱਜ। ਅੱਛਾ, ਇਹ ਗਾਈਆਂ ਨੂੰ ਕੀ ਕਹਿੰਦੇ ਆ? ਆਈ ਜਲਾਦਾ। ਜਲਾਦਾ ਦਾ ਫਾਰਮ ਦਿਖਾ ਲੈਣਾ ਅੱਜ, ਹਨਾ? ਹਾਂਜੀ ਹਾਂਜੀ। ਲੋ ਵੀ ਰੀਤੀ ਨੇ ਅੱਜ ਸਾਨੂੰ ਫਾਰਮ ਦਿਖਾ ਲੈਣਾ ਆ। ਤੇ ਉਹ ਕੀ ਖੜੇ ਆ, ਦੱਸ ਦੇ ਉਹ ਕੀ ਆ? ਉਹ ਹਾਂ, ਪੈਂਦੇ ਆ। ਹਾਂਜੀ। ਕਿੰਨੀਆਂ ਗਾਈਆਂ ਨੂੰ ਕੀ ਕਹਿੰਦੇ ਆ? ਆਈ ਜਲਾਦਾ। ਜਲਾਦਾ। ਹਾਂਜੀ। ਉਹ ਬੱਲੇ ਬੱਬਰ ਸ਼ੇਰ ਦੇ। ਹੁਣ ਇੱਧਰ ਦੱਸ, ਇੱਥੇ ਕੀ ਹੁੰਦਾ ਆ? ਆਹ ਦੇ ਉਹ ਤੇ ਮਸ਼ੀਨਾਂ ਲੱਗੀਆਂ ਜਿਹੜੀਆਂ ਗਾਈਆਂ ਚਾਹ ਹੁੰਦੀਆਂ। ਗਾਈਆਂ ਚ ਹੁੰਦੇ ਆ? ਹਾਂ। ਠੀਕ ਆ। ਉਹ ਗਾਈਆਂ ਕਿੱਥੇ ਆ? ਉੱਥੇ ਆ। ਹਾਂ। ਤੇ ਆਹ ਦੱਸ, ਆਹ ਫਿਰ ਜਿਹੜੀਆਂ ਛੋਟੀਆਂ ਨੂੰ ਕੀ ਕਹਿੰਦੇ ਆ? ਮੁਸ਼ਕਾਰੀ। ਹਾਂਜੀ। ਚੱਲ ਠੀਕ ਹੈ, ਇਹਨਾਂ ਨੂੰ ਮੁਸ਼ਕਾਰੀਆ ਕਹਿੰਦੇ ਆ। ਤੇ ਉਹ ਵੱਡੀਆਂ ਨੂੰ ਜਲਾਦਾ ਕਹਿੰਦੇ? ਹਾਂਜੀ। ਚੱਲ ਠੀਕ ਆ। ਆਹ ਮਸ਼ੀਨਾਂ ਹਨਾ ਦੁੱਧ ਵਾਲੀਆਂ ਜਿੱਥੇ ਚੋ ਹੁੰਦੀਆਂ? ਹਾਂ। ਠੀਕ ਆ। ਹੋਰ ਕੀ ਦਿਖਾ ਲੈਣਾ? ਆਪਣਾ ਘਰ ਹਜੇ ਬਣਦਾ ਪਿਆ, ਹਨਾ? ਹਾਂਜੀ। ਆ ਲੈ ਵੀ ਆਪਣਾ ਘਰ ਬਣਦਾ ਪਿਆ ਹਜੇ। ਕਿੱਥੋਂ ਦਿਖਾ ਲੈਣਾ? ਉਹ ਤੇ ਦਿਖਾਲ ਤਾ, ਉਹ ਦੇ ਮੈਨੂੰ ਖਾਲੀ ਦਿਖਾ ਜੋ ਉੱਥੇ। ਉਹ ਦੇ ਦਿਖਾਲ ਦੇ, ਸਾਰਿਆਂ ਨੂੰ ਦਿਖਾਲ ਦੇ।